मैं सिस्टम के खिलाफ ही लड़ रहे हैं। मतलब सिस्टम दी गल का सिस्टम, मैं तो पार्टी दे विच भी बोलता हां कि सिस्टम बदलो, सरकार दे विच भी बोलता हां कि सिस्टम बदलो, लेकिन वो अफसर बार बार इत्थे आके क्यों लगदे ने। जे कोई गरीब व्यक्ति या साधारण व्यक्ति कोई छोटा मोटा वायलेशन जेकर करदा है ना बिल्डिंग बाय लॉज दा, तो तुरंत नोटिस दे दो जी, निगरानी हेड बनवा रहे हैं। अमृतसर दा म्यूनिसिपल कारपोरेशन आपने निगरानी दे विच एक कंस्ट्रक्शन करवा रहे हैं। ये जरा बिल्डिंग है स्प्रिंगडेल स्कूल का एक हिस्सा इतने बन रहा है। स्प्रिंगडेल स्कूल है तुम जानते हो, वड्डे लोगों वास्ते सब कुछ फ्री है जी, जो मर्जी करो, माफी नहीं है ना, लग के कर रहे ने कारपोरेशन जो है ना, ये करप्शन दा अड्डा है। आज तो नहीं, कई साल तो असि देखते आ रहे, हर पास टाउन प्लानिंग महकमे ने इस तरीके दे नाल सारा कंस्ट्रक्शन कराई जा रहे ने कि कोई भी पूछने वाला नहीं। 13/3/2023 ATP ने नोटिस काट ली जी, ठीक है जी। मैं आरोप प्रत्यारोप की गल नहीं कर रहा, एक कागज, जिस बंदे ने नोटिस काटी सी ते उसका सहयोगी, एक दी बदली अबोहर दे विच हुई है, एक दी बदली पठानकोट दे विच हुई है। आज तो तकरीबन एक साल पहला आम आदमी पार्टी बदलाव के नाम से पंजाब की सत्ता विच आई सी, लोगों वालों 92 सीटा जिता के आम आदमी पार्टी नू अगे लिया गया सी। अपनी पुलिस की नौकरी तो बतौर IG अस्तीफा देकी आम आदमी पार्टी दे विच शामिल हुए विजय प्रताप सिंह नू भी लोगों ने अमृतसर नॉर्थ हल्के तो वड्डे फर्क नाल जताया सी। पर अजोही कुंवर विजय प्रताप सिंह अपनी ही सरकार के हुंदिया सरकार के महकमिया विच भ्रिष्टाचार नू रोकण वास्ते सड़कां ते निकल पई नी। पत्रकारां नाल गलबात सांझी करदे हुए उन्हां कहा कि ग्रीन एवेन्यू जिथे की उन्हां दी अपनी रिहायश है अते थोड़ी ही दूरी ते स्थानक सरकारां मंत्री डॉक्टर इंदरबीर सिंह दी रिहायश भी है। उस तो चंद कदमां ते ही एक नाजायज बिल्डिंग जो कि छोटे बच्चा दे स्कूल दे नाम ते रिहायशी इलाके विच बनाई जा रही है, गैर कानूनी ढंग नाल तेजी नाल उस दी उसारी चल रही है। कि असि होली सिटी दे विच रह रहे हैं। होली सिटी मतलब पवित्र नगरी, अमृतसर एक पवित्र शहर है। तुसे जानदे हो कि मैं पंजाब असेंबली दे विच एक गल रखी सी कि टाउन प्लानिंग जो है अमृतसर दी वो करप्शन का अड्डा बनिया हुआ है, खास करके महकमा जो टाउन प्लानिंग का है कारपोरेशन का। तुसे देख चुके हो सीरिया ते टर्की दी हालत देख चुके हो, कुछ समय पहला सीरिया ते टर्की नु असि देख चुके हां कि की होया। हुण देखो हर शहर दा एक मास्टर प्लान हुंदा है, मास्टर प्लान दे विच ए हुंदा है कि किथे की चीज बनना चाहिदा है, ठीक है जी। आज देखो करप्शन दा अड्डा कारपोरेशन अपने हिसाब दे नाल जिथे जो मर्जी है कराई जा रहे हैं, लेकिन असि बदलाव वास्ते आए हैं, असि सिस्टम नू बदलन वास्ते आम आदमी पार्टी की सरकार लेके आए। हुण तुसी देखोगे कि सिस्टम जो है अफसर वही सारे, अफसर तो बदले नहीं जानगे, अफसर वही ने, बदली हो सकती है, लेकिन यह भी मैं तुहानू दस रहा कि कहना अफसर की बदली हुंदी है ते कहना दी नहीं हुंदी। एक बिल्डिंग तुसी देख लो सामने बन रही है, एक बारी देख लो, एक ग्रीन एवेन्यू का एरिया है, ग्रीन एवेन्यू रिहायशी एरिया है, एक कमर्शियल बिल्डिंग बन रही है, यदि हाइट तुसी देख लो, एक कारपोरेशन अपनी निगरानी हेठ बनवा रहे है, अमृतसर का म्यूनिसिपल कारपोरेशन अपनी निगरानी दे विच एक कंस्ट्रक्शन करवा रहा है। मैं जिथे रहा हाँ ग्रीन एवेन्यू दे विच इथो 200 मीटर की दूरी ते, 1 किलोमीटर की दूरी ते साडे मंत्री साहब रहिंदे ने जो इस महकमे दे इंचार्ज ने लोकल बॉडी, फिर भी ये बिल्डिंग बन रही है और कारपोरेशन की निगरानी दे विच। देखो एक गरीब व्यक्ति या साधारण व्यक्ति कोई छोटा मोटा वायलेशन जेकर करता है ना बिल्डिंग बाई लॉज का, तो तुरंत नोटिस दे दो जी, और नोटिस दे के पैसे ले लो, पैसा दे देता है ठीक है, नहीं देता है तो फिर बुलडोजर लेके चले जाओ, ये सारा काम है। तो असी देखो ये जरा बिल्डिंग है स्प्रिंगडेल स्कूल का एक हिस्सा इतने बन रहा है, स्प्रिंगडेल स्कूल है तुम जानते हो,
वड्डे लोकां वास्ते सब कुछ फ्री है जी, जो मर्जी करो। माफ माफी नहीं है, नाल लग के कर रहे ने। कारपोरेशन जो है ना, ये करप्शन दा अड्डा है। आज तो नहीं, कई सालों तो असि वेखते आ रहे, कई सालों तो। ठीक है, और मैं मानजोग मंत्री साहब नु भी ये गल कही है कि टाउन प्लानिंग महकमे नु तुसी खास तौर पर देखो कि की कर रहे ने, किस तरीके दे नाल कर रहे ने। और असेंबली दे विच मैं 5 मिनट दे उते ही लगाया सी, खुल के मैं दस्या सी, जो स्मार्ट सिटी स्कीम है ओदे उते भी बोलिया सी, और टाउन प्लानिंग महकमे दे बारे विशेष करके जोर दे के मैं कहा सी कि असि अपने इस शहर नु टर्की ते सीरिया नहीं बनन दे, टर्की ते सीरिया नहीं बनन दे। और असि बार बार इन्हां लोकां नु असि कह चुके हां, कारपोरेशन वालियां नु सारियां दी नोटिस दे विच है कि शहर दे विच कोई भी गलत काम ना होए, शहर दे विच कोई भी गलत काम ना होए। एक व्यक्ति दो व्यक्ति करप्शन करनगे ते 25 लाख लोग ओडा नुकसान चलनगे, नुकसान 25 लाख लोकां नु होना है। साडा जो शहर है सिस्मिक जोन 4 दे विच आउंदा, अर्थक्वेक प्रोन एरिया है, और उत्थे तुसी जाके देखो हर पासे टाउन प्लानिंग महकमे ने इस तरीके दे नाल सारा कंस्ट्रक्शन कराई जा रहे ने कि कोई भी पुछण वाला नहीं। सारिया दी नोटिस दे विच है, असी सारिया नू यही नहीं, असी हर बिल्डिंग दे बारे दस चुके, लेकिन गरीबां वास्ते बखरा ते चुकी स्प्रिंग डेल है। तुहानू मैं कागज विखा देना है, कागज दिखाउणा है जी, स्कूल है जी कमर्शियल, पर कहिंदे ने उहनां नाल गल होई सी, मेरी गल सुनो तो तुसी। एटीपी ने नोटिस कट्टी सी 13-3 नू जी, देखो 13-3-2023 नू एटीपी ने नोटिस काट दी थी जी। ठीक है जी, मालिक स्प्रिंग ब्लॉजम स्कूल, जो जूनियर विंग है उन्हें स्प्रिंग ब्लॉजम किया जाता है। एटीपी ने 13-3 नू नोटिस काट दी थी। देखो ये तो सरकारी कागज है ना जी, मैं अपने बोलो नहीं बोल रहे हैं सुमित जी, मैं अपनी गल ही नहीं कर रही, ये सरकारी अभी कारपोरेशन का ही कागज है। ठीक है, मैं आरोप प्रत्यारोप की गल नहीं कर रहा है, ये कागज है। जिस बंदे ने नोटिस कटी सी ते उसका सहयोगी, एक दी बदली अबोहर दे विच हुई है, एक दी बदली पठानकोट दे विच हुई है। ते देखो ये की है जी, मैं किसे ते कोई आरोप नहीं लगा रहा जी, ये तो कागज बोलता है ना जी, कागज बोलता है, कागज बोलता है, तुसी देखो मैं अपनी तो गल ही नहीं कर रहा। 13-3 नू ए नोटिस कटी गई, आफ्टर ऑल वायलेशन है, ग्रीन एवन्यू दे विच स्कूल नहीं बनना चाहता, डीएवी स्कूल है, डीएवी पब्लिक जूनियर विंग ओना दा भी स्कूल दे विच चल रहा है, इथे श्री गुरु हरकिशन पब्लिक स्कूल है, चार स्कूल ने ऐसे विसिनिटी दे विच, ओना दा भी जूनियर विंग स्कूल दे विच ही चलता है, श्री राम आश्रम स्कूल है ओना दा जूनियर विंग भी ओना दे स्कूल दे विच ही चलता है, हर स्कूल दा एसएल पवन स्कूल है ओना दा जूनियर विंग ओना दे स्कूल दे विच ही चलता है, लेकिन वड्डे लोकां वास्ते वखरा सिस्टम है। तो मैं देखो कागज बोल रहा है, एक कागज वो पावे जो मर्जी बोलो, देखो जिसदे कोल पावर हुंदा है, जिसदे कोल पैसा हुंदा है, सारे दब जांदे, असी नहीं दब सकते, साडी लॉयल्टी सिर्फ और सिर्फ अमृतसर दे लोकां दे प्रति। मेरी गल तो सुनो ना जी, मेरी गल छड्डो, मेरी अपनी लॉयल्टी, अपनी लॉयल्टी जो है अमृतसर दे लोकां दे प्रति है, उस तो बाद सेकंड थर्ड फोर्थ फिफ्थ नंबर ते सारा कुछ होगा। मेरी लॉयल्टी अमृतसर दे लोकां दे प्रति है, आउन वाली जनरेशन दे प्रति है। तुसी टर्की ते सीरिया नू देखे हो कि वीरान बन गया जी, ते अमृतसर नू रेगिस्तान बनाउन दा प्रयास किया जा रहा है, ये असीं नहीं होण देना है और किसी भी सूरत दे विच नहीं होना। एक ता आज सिर्फ असीं नमूना दिखा रहे हैं, कौन सा आज देखो असीं आए हां, सारी साडी टीम है इत्थे दी, पुलिस नू भी नाल असीं लेके आए हां कि पुलिस भी देखे कि हां इत्थे की हो रहा है, पुलिस भी है मौके ते, SHO भी ने, चौकी इंचार्ज भी ने। तो देखो एक पठानकोट तो एक अबोहर, तुसी देख सकते हो,
ਇਸ ਤੋਂ ਜ਼ਿਆਦਾ ਡਿਸਟੈਂਸ ਪਠਾਨਕੋਟ ਤੋਂ ਆ ਕੇ ਜੰਮੂ ਕਸ਼ਮੀਰ ਮੇਰੀ ਗੱਲ ਤਾਂ ਸੁਣੋ, ਅਸੀਂ ਸਿਸਟਮ ਦੇ ਖਿਲਾਫ ਹਾਂ, ਸਿਸਟਮ ਦੇ ਖਿਲਾਫ ਪਹਿਲਾਂ ਵੀ ਲੜਾਈ ਲੜੇ ਹਾਂ, ਆਜ ਵੀ ਸਿਸਟਮ ਦੇ ਖਿਲਾਫ ਅਸੀਂ ਲੜ ਰਹੇ ਹਾਂ, ਕਿਸੇ ਦੇ ਖਿਲਾਫ ਨਹੀਂ, ਸਿਸਟਮ ਦੇ ਖਿਲਾਫ। ਬਿਲਕੁਲ ਠੀਕ ਹੈ ਜੀ, ਬਿਲਕੁਲ ਮੇਰੀ ਗੱਲ ਤਾਂ ਸੁਣੋ, ਇਹ ਸਭ ਕੁਛ ਇੱਥੇ ਆਉਣ ਤੋਂ ਪਹਿਲਾਂ ਕਾਫੀ ਚਿਰ ਤੋਂ ਅਫਸਰਾਂ ਦੀ ਨੋਟਿਸ ਦੇ ਵਿੱਚ ਗੱਲ ਲਿਆਂਦੀ ਗਈ, ਮੰਤਰੀ ਸਾਹਿਬ ਦੀ ਨੋਟਿਸ ਦੇ ਵਿੱਚ ਗੱਲ ਲਿਆਂਦੀ ਗਈ, ਦਰਜਾ ਬਦਰਜਾ ਸਾਰਿਆਂ ਦੀ ਨੋਟਿਸ ਦੇ ਵਿੱਚ ਗੱਲ ਲਿਆਂਦੀ ਗਈ, ਤਾਂ ਅਸੀਂ ਫਿਰ ਜਨਤਾ ਦੇ ਦਰਬਾਰ ਦੇ ਵਿੱਚ ਆਏ। ਜੋ ਅਸੈਂਬਲੀ ਹੈ ਤੁਸੀਂ ਦੇਖੋ, ਅਸੈਂਬਲੀ ਦੇ ਵਿੱਚ 3 ਕਰੋੜ ਪੰਜਾਬੀਆਂ ਦਾ ਰੂਹ ਬਸਦਾ ਹੈ ਅਸੈਂਬਲੀ ਦਾ, ਤਾਂ ਤੁਸੀਂ ਜਾਣਦੇ ਹੋ ਨਾ ਕਿ ਸੰਸਦ ਤੋਂ ਲੈ ਕੇ ਸੜਕ ਲੜਾਈ ਕਿਹਦੇ ਵਾਸਤੇ, ਅੰਮ੍ਰਿਤਸਰ ਦੇ ਲੋਕਾਂ ਜਿੱਥੇ ਬਣਾਉਣਾ ਹੈ ਤੁਸੀਂ ਬਣਾਓ, ਪਰਮਿਸ਼ਨ ਲੈ ਕੇ ਬਣਾਓ, ਮਾਸਟਰ ਪਲਾਨ ਜਿੱਥੇ ਅਲਾਊ ਕਰਦਾ ਹੈ ਉੱਥੇ ਬਣਾਓ, ਇਹ ਨਹੀਂ ਕਿ ਇਹ ਵੱਡੇ ਆਦਮੀ ਦਾ ਹੈ ਜੀ ਤਾਂ ਤੁਸੀਂ ਇੱਧਰ ਬਣਾ ਲਓ, ਛੋਟੇ ਆਦਮੀ ਦਾ ਹੈ ਛੋਟੇ ਆਦਮੀ ਦਾ ਹੈ, ਜਾਂ ਕੋਈ ਗਰੀਬ ਆਦਮੀ ਹੈ ਸਧਾਰਨ ਆਦਮੀ ਹੈ ਉਹਨੂੰ ਰਗੜਾ ਦੇ ਦਿਓ ਜੀ। ਬ੍ਰਿਟਿਸ਼ ਜੋ ਬ੍ਰਿਟਿਸ਼ ਪੀਰੀਅਡ ਦੇ ਜਿਹੜੇ ਜਰਨੈਲ ਹੁੰਦੇ ਸੀ ਨਾ, ਕਾਰਪੋਰੇਸ਼ਨ ਦੇ ਇੰਪਲਾਈ ਆਪਣੇ ਆਪ ਨੂੰ ਉਸੇ ਤਰੀਕੇ ਦੇ ਨਾਲ ਬਿਹੇਵ ਕਰ ਰਹੇ ਨੇ ਅੱਜ ਵੀ ਦੇਖੋ, ਜਿਸ ਤਰ੍ਹਾਂ ਕਰਾਊਨ ਇਸ ਤਰ੍ਹਾਂ ਲੱਗਦਾ ਹੈ ਨਾ ਕਿ ਕਰਾਊਨ ਦੇ ਰਿਪ੍ਰੈਜੈਂਟੇਟਿਵ ਬਣੇ, ਇਸ ਕਰਕੇ ਇਹ ਚੀਜ਼ ਅਸੀਂ ਨਹੀਂ ਹੋਣ ਦੇਣਾ ਹੈ। ਅਸੀਂ ਅਸੈਂਬਲੀ ਦੇ ਵਿੱਚ ਵੀ ਇਹ ਗੱਲ ਕਹੀ ਹੈ, ਅੱਜ ਦੇਖੋ ਸੜਕ ਤੇ ਵੀ ਕਰ ਰਹੇ ਹਾਂ, ਤੁਸੀਂ ਸੁਣੇ ਹੋਵੋਗੇ ਕਿ ਲੜਾਈ ਚੱਲੂਗੀ ਸੰਸਦ ਤੋਂ ਲੈ ਕੇ ਸੜਕ, ਅਸੀਂ ਅਸੈਂਬਲੀ ਤੋਂ ਲੈ ਕੇ ਸੜਕ ਤੱਕ ਅਸੀਂ ਲੜਾਈ ਲੜ ਰਹੇ ਹਾਂ, ਇਸ ਤੋਂ ਅੱਗੇ ਵੀ ਲੜਾਈ ਸਾਡੀ ਜਾਰੀ ਰਹੇਗੀ। ਇਸ ਤੋਂ ਇਲਾਵਾ ਕੋਈ ਪ੍ਰਸ਼ਨ ਹੈ ਤਾਂ ਤੁਸੀਂ ਕੁਮਾਰ ਸਾਹਿਬ ਦੇਖੋ, ਡਿਮੋਲਿਸ਼ ਕਰਨ ਦੀ ਕੀ ਕਰਨਾ ਚਾਹੀਦਾ, ਕਾਰਪੋਰੇਸ਼ਨ ਦੇਖੇ, ਕਾਰਪੋਰੇਸ਼ਨ ਦੇਖੇ ਜੋ ਕਾਨੂੰਨ ਅਲਾਊ ਕਰਦਾ ਹੈ, ਜੋ ਰੂਲ ਅਲਾਊ ਕਰਦਾ ਹੈ, ਦੇਖੋ ਬਿਲਡਿੰਗ ਬਾਈ ਲਾਅ ਦਾ ਵਾਇਲੇਸ਼ਨ, ਬਿਲਡਿੰਗ ਬਾਈ ਲਾਅ ਦਾ ਵਾਇਲੇਸ਼ਨ, ਠੀਕ ਹੈ ਜੀ, ਤਾਂ ਬਿਲਡਿੰਗ ਬਾਈ ਲਾਅ ਕੇਵਲ ਛੋਟੇ ਲੋਕਾਂ ਵਾਸਤੇ ਹੈ, ਕਮਜ਼ੋਰ ਲੋਕਾਂ ਵਾਸਤੇ ਹੈ, ਗਰੀਬ ਲੋਕਾਂ ਵਾਸਤੇ ਹੈ, ਅਮੀਰਾਂ ਵਾਸਤੇ ਨਹੀਂ ਹੈ, ਕਰੋੜਪਤੀ ਅਰਬਪਤੀ ਲੋਕ ਨੇ ਵਾਸਤੇ ਨਹੀਂ। ਸਾਹਿਬ ਤੁਸੀਂ ਕਿਹਾ ਵੀ ਦੋ ਬੰਦੇ ਬਦਲ ਦਿੱਤੇ ਗਏ, ਇੱਕ ਨੂੰ ਅਵੋਰ ਤੇ ਦੂਰ ਦੂਰ, ਦੇਖੋ ਉਹਨੂੰ ਬਦਲਣ ਦੀ ਤਾਕਤ ਕਮਿਸ਼ਨਰ ਚ ਤਾਂ ਹੈ ਨਹੀਂ, ਜਾਂ ਮੰਤਰੀ ਨੇ ਬਦਲੇ ਜਾਂ ਸੀਐਮ ਸਾਹਿਬ, ਮਤਲਬ ਇਹਨਾਂ ਦੇ ਜਿਸਨੇ ਵੀ ਬਦਲਿਆ ਹੈ ਜੀ, ਜਿਸਨੇ ਵੀ ਬਦਲਿਆ ਹੈ, ਇਹ ਸਾਰਾ ਕੁਝ ਪਬਲਿਕ ਪਰਵਿਊ ਦੇ ਵਿੱਚ ਆਣਾ ਚਾਹੀਦਾ ਹੈ, ਪਬਲਿਕ ਪਰਵਿਊ ਦੇ ਵਿੱਚ ਆਣਾ। ਤੇ ਫਿਰ ਕੀ ਇਹੋ ਬਦਲਾਵ ਹੈ ਜੀ, ਬਦਲਾਵ ਦੇ ਨਾਂ ਤੇ ਸਰਕਾਰ ਆਈ? ਮੈਂ ਹਮੇਸ਼ਾ ਸਿਸਟਮ ਦੇ ਖਿਲਾਫ ਮੈਂ ਲੜਾਈ ਲੜੀ ਹੈ, ਜਦੋਂ ਤੱਕ ਸਿਸਟਮ ਠੀਕ ਨਹੀਂ ਹੁੰਦਾ ਮੇਰੀ ਲੜਾਈ ਜਾਰੀ ਰਹੇ। ਤੇ ਕੀ ਤੁਹਾਡੇ ਨਾਰਥ ਦੇ ਵਿੱਚ ਇਕੱਲੀ ਇੱਕੋ ਬਿਲਡਿੰਗ ਬਣਦੀ ਪਈ ਆ, ਹੋਰ ਵੀ ਵਸੇ? ਮੈਂ ਕਹ ਰਿਹਾ ਕਿ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਅੰਮ੍ਰਿਤਸਰ, ਮੈਂ ਸਿਰਫ ਨਾਰਥ ਦੀ ਗੱਲ ਨਹੀਂ ਕਰ ਰਿਹਾ, ਮੈਨੂੰ ਦੁੱਖ ਇਸ ਗੱਲ ਦਾ ਹੈ ਕਿ ਇੱਥੋਂ 200 ਮੀਟਰ ਦੀ ਦੂਰੀ ਤੇ ਮੇਰਾ ਦਰਬਾਰ ਹੈ ਜੀ, 200 ਮੀਟਰ ਦੀ ਦੂਰੀ ਮੇਰੇ ਰਿਹਾਇਸ਼ ਦੀ ਨਜ਼ਦੀਕ ਹੈ, ਔਰ ਸਾਡੇ ਮਾਨਯੋਗ ਮੰਤਰੀ ਸਾਹਿਬ ਦੇ ਕਿਲੋਮੀਟਰ ਇੱਥੋਂ ਕਿਲੋਮੀਟਰ, ਔਰ ਕਿਉਂ ਕਰਾਇਆ ਜਾ ਰਿਹਾ, ਹਜ਼ਾਰਾਂ ਦੀ ਸੰਖਿਆ ਦੇ ਵਿੱਚ ਇਸ ਤਰ੍ਹਾਂ ਦੇ ਬਿਲਡਿੰਗ ਬਣਵਾਏ ਜਾ ਰਹੇ ਨੇ, ਔਰ ਜੋ ਲੋਕ ਮਲਾਈਦਾਰ ਪੋਸਟ ਤੇ ਬੈਠੇ ਹੋਏ ਨੇ, ਉਹ ਜੋ 10 ਸਾਲ 20 ਸਾਲ 25 ਸਾਲ, ਮੇਰੇ ਮੈਂ ਤਾਂ ਸਾਰਾ ਕੁਝ ਅਸੈਂਬਲੀ ਦੇ ਰਾਹੀਂ ਪ੍ਰਸੰਨ ਕਰਕੇ ਥਰੂ ਪ੍ਰੋਪਰ ਚੈਨਲ ਸਾਰੇ ਲਿਸਟ ਮੰਗ ਲਈ ਕਿ ਕੁਝ ਖਾਸ ਲੋਕ ਬਾਰ ਬਾਰ ਇੱਥੇ ਲੱਗਦੇ ਨੇ, ਕਿਉਂ ਲੱਗਦੇ ਨੇ, ਇਹੀ ਸਾਰਾ ਕੰਮ ਆਪਣੀ ਨਿਗਰਾਨੀ ਦੇ ਵਿੱਚ ਕਰਾਉਣ ਵਾਸਤੇ। ਪਰ ਅੱਛਾ ਕੁਮਾਰ ਸਾਹਿਬ, ਇਹਦਾ ਹੱਲ ਕੀ ਹੈ, ਕੋਈ ਤੁਸੀਂ ਦੱਸੋ, ਕਹੀ ਸਰਕਾਰ ਬਦਲਦੀ, ਲੋਕਾਂ ਨੇ ਆਮ ਆਦਮੀ ਪਾਰਟੀ ਲੈਂਦੀ, ਬਣ ਰਹੇ ਸੀਟਾਂ ਦੇ ਦਿੱਤੀਆਂ, ਪਰ ਸਿਸਟਮ ਤੇ ਆਮ ਆਦਮੀ ਪਾਰਟੀ ਵੀ ਨਹੀਂ ਬਦਲ ਸਕੀ। ਦੇਖੋ ਮੈਂ ਸਿਸਟਮ ਦੇ ਖਿਲਾਫ ਹੀ ਲੜ ਰਿਹਾ, ਮੈਂ ਸਿਸਟਮ ਦੀ ਗੱਲ ਕਰ, ਮੈਂ ਤਾਂ ਪਾਰਟੀ ਦੇ ਵਿੱਚ ਵੀ ਬੋਲਦਾ ਹਾਂ ਕਿ ਸਿਸਟਮ ਬਦਲੋ, ਸਰਕਾਰ ਦੇ ਵਿੱਚ ਵੀ ਬੋਲਦਾ ਹਾਂ ਕਿ ਸਿਸਟਮ ਬਦਲੋ, ਲੇਕਿਨ ਉਹ ਅਫਸਰ ਬਾਰ ਬਾਰ ਇੱਥੇ ਆ ਕੇ ਕਿਉਂ ਲੱਗਦੇ ਨੇ? ਕੁੰਵਰ ਸਾਹਿਬ ਦੇਖੋ, ਤੁਹਾਨੂੰ ਅੱਜ ਮੀਡੀਆ ਦੇ ਕੋਲ ਆਉਣਾ ਪਿਆ, ਇਹਦਾ ਮਤਲਬ ਕਿਤੇ ਨਾ ਕਿਤੇ ਕੁੰਵਰ ਸਾਹਿਬ ਨੂੰ ਵੀ ਸਮਰਥਨ ਪਾਰਟੀ ਦਾ ਜਾਂ ਆਪਣੇ ਲੋਕਾਂ ਦਾ ਨਹੀਂ ਮਿਲ ਪਾ ਰਿਹਾ। ਮੈਨੂੰ ਸਮਰਥਨ ਦੀ ਲੋੜ ਨਹੀਂ ਹੈ, ਦੇਖੋ ਪਬਲਿਕ ਦਾ ਸਮਰਥਨ ਹੈ, ਤਾਂ ਹੀ ਤਾਂ ਮੈਨੂੰ 28,000 ਤੋਂ ਉੱਪਰ ਕਿਸੇ ਨੇ ਅੱਜ ਤੱਕ ਦੇਖਿਆ ਹੈ, ਅੰਮ੍ਰਿਤਸਰ ਨੌਰਥ ਹਲਕੇ ਦੇ ਵਿੱਚ ਰਿਕਾਰਡ ਬਣ ਗਿਆ ਜੀ, 14-15,000 ਦਾ ਰਿਕਾਰਡ ਸੀਗਾ ਪਹਿਲਾਂ, 28,000 ਤੋਂ ਉੱਪਰ ਸਾਡਾ ਮਾਰਜਿਨ ਚਲਾ ਗਿਆ, ਔਰ ਸਾਰੇ ਅੰਮ੍ਰਿਤਸਰ ਨੇ ਮੇਰੀ ਲੜਾਈ ਲੜੀ ਸੀ, ਤਾਂ ਲੋਕਾਂ ਦਾ ਸਮਰਥਨ ਹੈ, ਮੇਰੀ ਲਾਇਲਟੀ, ਮੈਂ ਬਾਰ ਬਾਰ ਇਹੀ ਬੋਲਦਾ, ਹੱਲ ਨਿਕਲੇਗਾ ਅੱਜ ਤੋਂ, ਮਤਲਬ ਬਾਹਰ ਆ ਕੇ ਅਸੀਂ ਮਤਲਬ ਇਹ ਲੜਾਈ ਲੜ ਰਹੇ ਹਾਂ। ਕੁੰਵਰ ਸਾਹਿਬ ਨੈਕਸਟ ਸਟੈਪ ਕੀ ਰਹੇਗਾ, ਕੁੰਵਰ ਸਾਹਿਬ ਤੁਹਾਡਾ ਨੈਕਸਟ ਸਟੈਪ ਕੀ ਤੁਹਾਨੂੰ ਦੱਸ ਕੇ, ਤੁਹਾਨੂੰ ਦੱਸ ਕੇ ਅਸੀਂ ਅੱਗੇ ਦਾ ਸਟੈਪ ਲਓ। ਨਹੀਂ ਦੇਖੋ ਨਾ, ਤੁਹਾਡੀ ਗੱਲ ਅਸੈਂਬਲੀ ਦੇ ਵਿੱਚ ਗੱਲ ਕਰ ਦਿੱਤੀ, ਉਹ ਛੋਟੀ ਚੀਜ਼ ਹੈ ਜੀ, ਅਸੈਂਬਲੀ ਦੇ ਵਿੱਚ ਗੱਲ ਕੀਤੀ, ਅਸੈਂਬਲੀ ਹੈ ਕੀ ਜੀ, ਅਸੈਂਬਲੀ ਸ਼ੈਡੋ ਹੈ, ਪ੍ਰਤੀਛਾਇਆ ਹੈ ਲੋਕਾਂ ਦੀ, 3 ਕਰੋੜ ਲੋਕਾਂ ਨੇ 117 ਲੋਕਾਂ ਨੂੰ ਚੁਣ ਕੇ ਉੱਥੇ ਭੇਜਿਆ ਹੈ, ਉੱਥੇ ਜੋ ਗੱਲ ਰੱਖੀ ਜਾਂਦੀ ਹੈ ਸਾਰਾ ਪੰਜਾਬ ਸੁਣਦਾ ਹੈ, ਦੇਖਦਾ ਹੈ, ਔਰ ਉਹ ਰਿਕਾਰਡ ਤੇ ਹੁੰਦਾ, ਰਿਕਾਰਡਿੰਗ ਵੀ ਹੁੰਦੀ ਹੈ, ਉਹਦੀ ਕਿਤਾਬ ਵੀ ਬਣਦੀ ਹੈ, ਮੈਂ ਤਾਂ ਜੋ ਲੜਾਈ ਔਨ ਦਾ ਰਿਕਾਰਡ ਲੜ ਰਿਹਾ ਹਾਂ, ਮੇਰਾ ਜੋ ਹੈ
ਮੇਰੀ ਲੜਾਈ ਸਿਸਟਮ ਦੇ ਖਿਲਾਫ ਕੁਮਾਰ ਸਾਹਿਬ ਵਿਪਕਸ਼ ਕੁਛ ਨਹੀਂ ਬੋਲਦਾ ਇਸ ਮਸਲੇ ਦੇ ਉੱਤੇ ਉਹਨਾਂ ਦਾ ਕੀ ਕਾਰਨ ਹੈ ਮੈਂ ਦੇਖੋ ਉਹੀ ਤਾਂ ਸ਼ੁਰੂ ਕਰਵਾਏ ਸੀਗੇ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਚੱਲ ਰਿਹਾ ਸੀ ਤੇ ਸਿਸਟਮ ਨੂੰ ਉਸੇ ਤਰੀਕੇ ਦੇ ਨਾਲ ਦੇਖੋ ਮੈਨੀਪੂਲੇਟ ਕੀਤਾ ਜਾ ਰਿਹਾ ਪਰ ਕੁਮਾਰ ਸਾਹਿਬ ਨੈਕਸਸ ਤੇ ਉਹੀ ਹੈ ਨਾ ਸਰ ਬਦਲ ਗਈ ਲੇਕਿਨ ਸਿਸਟਮ ਵਹੀ ਚੱਲਦਾ ਜਾ ਚੱਲਦਾ ਜਾ ਤੁਹਾਡੇ ਏਰੀਏ ਲਾਰੈਂਸ ਰੋਡ ਦੇ ਉੱਪਰ ਵੀ ਇੱਕ ਬਿਲਡਿੰਗ ਬਣੀ ਸੀ ਕੁਮਾਰ ਸਾਹਿਬ ਪਾਵਰਫੁਲ ਪਰਿਵਾਰ ਹੈ ਟਰਕੀ ਬਣਾਏਗਾ ਸਿਰੀਆ ਬਣਾਏਗਾ ਅੰਮ੍ਰਿਤਸਰ ਨੂੰ ਸਾਡੀ ਆਉਣ ਵਾਲੀ ਜਨਰੇਸ਼ਨ ਕੀ ਮਿੱਟੀ ਦੇ ਵਿੱਚ ਮਿਲ ਜਾਊਗੀ ਅਸੀਂ ਇਹ ਚੀਜ਼ ਨਹੀਂ ਹੋਣ ਪਾਵਰਫੁਲ ਹੋਗਾ ਲੇਕਿਨ ਅੰਮ੍ਰਿਤਸਰ ਦੇ ਲੋਕਾਂ ਤੋਂ ਜ਼ਿਆਦਾ ਪਾਵਰਫੁਲ ਨਹੀਂ ਪਰ ਕੁਮਾਰ ਸਾਹਿਬ ਜਿਹੜੀ ਆਪਣਾ ਨੈਕਸਸ ਹੈ ਤੇ ਪੂਰਾ ਟਾਊਨ ਪਲੈਨਿੰਗ ਦਾ ਫੈਲਿਆ ਹੋਇਆ ਤੁਸੀਂ ਆਵਾਜ਼ ਚੁੱਕੀ ਸੀ ਸਰਕਟ ਹਾਊਸ ਦੇ ਵਿੱਚ ਵੀ ਜਿਹੜੀ ਹੈ ਹੋਟਲ ਬਣ ਜਾ ਸਰਕਟ ਹਾਊਸ ਵੀ ਆ ਰਹੇ ਹਾਂ ਜੀ ਬਹੁਤ ਛੇਤੀ ਤੁਹਾਨੂੰ ਬਹੁਤ ਛੇਤੀ ਕੁਮਾਰ ਸਾਹਿਬ ਤੁਹਾਡਾ ਏਰੀਆ ਲਾਰੈਂਸ ਰੋਡ ਦੇ ਉੱਪਰ ਇੱਕ ਬਿਲਡਿੰਗ ਬਣ ਰਹੀ ਹੈ 5 ਮੰਜ਼ਿਲਾ ਬਿਲਡਿੰਗ ਆਰੋਪ ਲੱਗ ਰਿਹਾ ਕਿ ਦੂਸਰੇ ਹਲਕੇ ਦਾ MLA ਉਹ ਬਿਲਡਿੰਗ ਨੂੰ ਬਣਵਾ ਰਿਹਾ ਸ਼ੈਲਟਰ ਕਰ ਰਿਹਾ ਮੈਂ ਅਸੈਂਬਲੀ ਦੇ ਵਿੱਚ ਗੱਲ ਕੀਤੀ ਕਿ ਮਾਸਟਰ ਪਲਾਨ ਫੋਲੋ ਕਰੋ ਆਪਣੇ ਸ਼ਹਿਰ ਨੂੰ ਬਚਾਉਣਾ ਹੈ ਆਪਣੇ ਸ਼ਹਿਰ ਨੂੰ ਬਚਾਉਣਾ ਹੈ ਲੋਕਾਂ ਨੇ ਮੈਨੂੰ ਕਿਉਂ ਜਿਤਾਇਆ ਜੀ ਔਰ ਮੈਂ ਜਿੱਥੇ ਜਿੱਥੇ ਗਿਆ ਜੀ ਪਠਾਨਕੋਟ ਤੋਂ ਲੈ ਕੇ ਪਟਿਆਲਾ ਸਮਾਣਾ ਤੱਕ ਮੈਂ ਕੈਂਪੇਨਿੰਗ ਕਰਕੇ ਆਇਆ ਲੋਕਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ ਨਾ ਅਸੀਂ ਵਿਸ਼ਵਾਸਘਾਤ ਨਹੀਂ ਕਰ ਸਕਦੇ ਅਸੈਂਬਲੀ ਦੇ ਵਿੱਚ ਗੱਲ ਕੀਤੀ ਸਰਕਾਰ ਦੇ ਵਿੱਚ ਗੱਲ ਕੀਤੀ ਪਾਰਟੀ ਦੇ ਵਿੱਚ ਗੱਲ ਕੀਤੀ ਲੋਕਾਂ ਦੀ ਗੱਲ ਕਰਨੀ ਹੁਣ ਕੁਮਾਰ ਵਿਜੇ ਪ੍ਰਤਾਪ ਨੂੰ ਪਾਰਟੀ ਚੋਂ ਸਮਰਥਨ ਨਹੀਂ ਮਿਲ ਪਾ ਰਿਹਾ ਦੇਖੋ ਸਰਕਾਰ ਬਦਲ ਗਈ ਸਿਸਟਮ ਕੁਮਾਰ ਸਾਹਿਬ ਨਹੀਂ ਬਦਲਿਆ ਸਰਕਾਰ MPP ਉਹੀ ਬਦਲ ਕੇ ਇੱਥੇ ਲੱਗ ਰਿਹਾ ਕੁਮਾਰ ਸਾਹਿਬ ਤੁਹਾਡੀ ਪਾਰਟੀ ਦੇ ਕੁਝ MLA ਇਹਨਾਂ ਲੋਕਾਂ ਦੀ ਪਿੱਠ ਪਾ ਕੇ ਖੜਦੇ ਨੇ MLA ਜਿਹੜੇ ਨੇ ਉਹਨਾਂ ਬਾਰੇ ਤੁਸੀਂ ਮੈਂ ਦੇਖੋ ਮੇਰੀ ਗੱਲ ਸੁਣੋ ਮੈਂ ਕਾਰਪੋਰੇਸ਼ਨ ਕਮਿਸ਼ਨਰ ਨੂੰ ਵਾਰ-ਵਾਰ ਇਹ ਗੱਲ ਸਾਰੇ ਅਫਸਰਾਂ ਨੂੰ ਕਹੀ ਹੈ ਕਿ ਤੁਸੀਂ ਮਾਸਟਰ ਪਲਾਨ ਫੋਲੋ ਕਰੋ ਅਸੀਂ ਇਸ ਜਨਰੇਸ਼ਨ ਨੂੰ ਵੀ ਬਚਾਉਣਾ ਹੈ ਆਉਣ ਵਾਲੀ ਜਨਰੇਸ਼ਨ ਨੂੰ ਵੀ ਬਚਾਉਣਾ ਹੈ ਮੈਂ ਕਿਸੇ ਵੀ ਗਲਤ ਕੰਮ ਵਾਸਤੇ ਕਿਸੇ ਅਫਸਰ ਨੂੰ ਕਿਸੇ ਮਹਿਕਮੇ ਦੇ ਅਫਸਰ ਨੂੰ ਨਹੀਂ ਛੱਡਦਾ ਕਾਰਨ ਕਿ ਲੋਕਾਂ ਨੂੰ ਬਚਾਉਣਾ ਜ਼ਰੂਰ ਹੈ ਸ਼ੁਰੂਆਤ ਹੈ ਜੀ ਬਦਲਾਵ ਵਾਸਤੇ ਸ਼ੁਰੂਆਤ ਹੈ ਨਾ ਜੀ ਇਹ ਤਾਂ ਸਟਾਰਟਿੰਗ ਹੈ ਬਿਗਨਿੰਗ ਹੈ ਕੁਮਾਰ ਸਾਹਿਬ ਆਪਣੀ ਪਾਰਟੀ ਦੇ ਖਿਲਾਫ਼ ਵੀ ਤੁਸੀਂ ਕਦੇ ਵੀ ਪਾਰਟੀ ਦੇ ਖਿਲਾਫ਼ ਨਹੀਂ ਬੋਲਦਾ ਇਹ ਤੁਸੀਂ ਉਮੀਦ ਵੈਸੇ ਅਨੁਮਾਨ ਲਗਾ ਲੈਂਦੇ ਮੈਂ ਸਿਸਟਮ ਦੇ ਖਿਲਾਫ਼ ਬੋਲਦਾ ਹਾਂ ਸਿਸਟਮ ਸਿਸਟਮ ਕੁਮਾਰ ਸਾਹਿਬ ਲੋਕਾਂ ਨੇ ਸਰਕਾਰ ਬਦਲਤੀ ਸਰਕਾਰ ਲੋਕਾਂ ਨੇ ਬਦਲ ਦਿੱਤੀ ਸਿਸਟਮ ਨਹੀਂ ਬਦਲਿਆ ਲੋਕ ਤੇ ਵੋਟ ਪਾ ਸਕਦੇ ਆ ਦੇਖੋ ਕੁਮਾਰ ਸਾਹਿਬ ਸਵਾਲ ਹੋਇਆ ਮੈਨੂੰ ਜੀ ਜੀ ਦੇਖੋ ਜੋ ਮੇਨ ਮਸਲਾ ਹੈ ਨਾ ਮਸਲੇ ਦੇ ਪ੍ਰਤੀ ਜਾਓ ਇਸ ਬਿਲਡਿੰਗ ਨੂੰ ਤੁਸੀਂ ਦੇਖੋ ਜੀ ਇਸ ਬਿਲਡਿੰਗ ਨੂੰ ਦੇਖੋ ਇਹ ਤਾਂ ਸ਼ੁਰੂਆਤ ਹੈ ਤੁਸੀਂ ਆਏ ਹੋਏ ਸਿਰਫ ਇੱਕ ਸ਼ੁਰੂਆਤ ਪਹਿਲੇ ਸਕੂਲ ਕਰਕੇ ਇੱਕ ਪਾਰਕਿੰਗ ਦਾ ਬਹੁਤ ਵੱਡਾ ਮਾਫੀਆ ਚੱਲਦਾ ਹੈ ਉੱਥੇ ਲੋਕਾਂ ਨੂੰ ਆਉਣ ਜਾਣ ਚ ਦਿੱਕਤ ਹੁੰਦੀ ਉਹ ਵੀ ਤੁਹਾਡਾ ਹੀ ਹਲਕਾ ਹੈ ਸਾਨੂੰ ਹਰ ਚੀਜ਼ ਮੈਂ ਦੇਖੋ ਅੰਮ੍ਰਿਤਸਰ ਦਾ ਆਉਣ ਵਾਲੇ 50 ਸਾਲ ਦਾ ਖਾਤਾ ਮੈਂ ਬਜਟ ਸੈਸ਼ਨ ਪੰਜਾਬ ਅਸੈਂਬਲੀ ਦੇ ਵਿੱਚ ਰੱਖਦਾ ਮੇਰੀ ਗੱਲ ਦੱਸੂ ਉਸ ਚੀਜ਼ ਨੂੰ ਲਾਗੂ ਕਰਵਾਉਣਾ ਹੈ ਉਸ ਚੀਜ਼ ਦਾ ਕੰਪਲਾਈਂਸ ਕਰਵਾਉਣਾ ਹੈ ਮੈਂ ਬੋਲਦਾ ਵਹੀ ਹਾਂ ਜੋ ਲੋਕ ਚਾਹੁੰਦੇ ਕੁਮਾਰ ਸਾਹਿਬ ਇਹ ਮੰਨ ਲਿਆ ਜਾਏ ਜਿਹੜੀ ਤੁਸੀਂ ਨੌਕਰੀ ਛੱਡ ਕੇ ਜਿਹੜੇ ਮਕਸਦ ਨਾਲ ਆਏ ਸੀ ਸੁਣਵਾਈ ਨਹੀਂ ਹੋਈ ਹੁਣ ਤੁਸੀਂ ਲੋਕਾਂ ਦੇ ਨਾਲ ਸੜਕਾਂ ਤੇ ਉਤਰ ਆਏ ਹੋ ਵੀ ਮੁੱਦਾ ਵੀ ਇਹ ਵੀ ਲੋਕ ਜੋ ਸਭ ਕੁਝ ਚੱਲੀ ਜਾਣਾ ਤੇ ਫਿਰ ਲੋਕ ਅਕਸਰ ਕੀ ਕਰਨ MLA ਬਦਲਣ ਦਾ ਕੀ ਫਾਇਦਾ ਬਦਲਾਅ ਵਾਸਤੇ ਹੀ ਅਸੈਂਬਲੀ ਦੇ ਵਿੱਚ ਗੱਲ ਕੀਤੀ ਬਦਲਾਅ ਵਾਸਤੇ ਵੀ ਅੱਜ ਆਏ ਹੈ ਕਿਉਂਕਿ ਉਹ ਨਮੂਨਾ ਮੈਂ ਦਿਖਾਉਣਾ ਚਾਹੁੰਦਾ ਨਮੂਨਾ ਮੈਂ ਪਾਮ ਟ੍ਰੀ ਦੀ ਗੱਲ ਕੀਤੀ 2021 ਦੇ ਵਿੱਚ ਇਲੈਕਸ਼ਨ ਤੋਂ ਪਹਿਲਾਂ ਕੰਮ ਹੋਇਆ ਫਿਰ ਜਦੋਂ ਇਨਕੁਆਇਰੀ ਸ਼ੁਰੂ ਹੋਈ ਉਹਨਾਂ ਨੇ ਕੀ ਕੀਤਾ ਉਹਨਾਂ ਨੇ ਕਟਿੰਗ ਕਰਕੇ ਮਤਲਬ ਸਬੂਤ ਹੀ ਮਿਟਾਉਣ ਦੀ ਕੋਸ਼ਿਸ਼ ਕੀਤੀ ਮੈਂ ਉੱਥੇ ਵੀ ਲਾਈਵ ਹੋਇਆ ਕਿ ਵਿਜੀਲੈਂਸ ਬਿਊਰੋ ਵੀ ਦੇਖ ਲਵੇ ਮਹਿਕਮਾ ਲੋਕਲ ਬੋਡੀ ਵੀ ਦੇਖ ਲਵੇ ਕਾਰਪੋਰੇਸ਼ਨ ਵੀ ਦੇਖ ਲਵੇ ਜੀ ਕਿਉਂਕਿ ਮੈਂ ਲੋਕਾਂ ਦੀ ਗੱਲ ਕਰਨੀ ਹੈ ਜੀ ਪਰ ਕੁਮਾਰ ਜੀ ਕੁਮਾਰ ਸਾਹਿਬ ਜੇ ਲੋਕਲ ਮੰਡੀ ਮੰਤਰੀ ਸ਼ਹਿਰ ਦਾ ਹੋਵੇ ਫਿਰ ਵੀ ਤੁਹਾਨੂੰ ਸੜਕਾਂ 'ਚ ਉਤਰਨਾ ਹੋਵੇ ਕਿਤੇ ਨਾ ਕਿਤੇ ਤਾਂ ਸਰਕਾਰ ਦੀ ਨਿਗਾਹ ਦੇਖੋ ਮੈਂ ਉਹਨਾਂ ਦੇ ਨਾਲ ਗੱਲ ਕਰ ਚੁੱਕਿਆ ਇਹਨਾਂ ਮਤਲਬ ਇਸ ਸਾਰਾ ਪ੍ਰੋਬਲਮ ਜਿਹੜਾ 2-3 MTP ਪੂਰੇ 10 ਸਾਲਾਂ ਤੋਂ ਆ ਕੇ ਇੱਥੇ ਲੱਗ ਰਹੇ ਨੇ ਕਿਉਂਕਿ ਜੋ ਕੰਮ ਉਹ ਗਲਤ ਕਰਾ ਰਹੇ ਨੇ ਉਹਨੂੰ ਪ੍ਰੋਟੈਕਸ਼ਨ ਦੇਣਾ ਜ਼ਰੂਰੀ ਹੈ ਡਿਸਮਿਸ ਹੋ ਕੇ ਲੱਗ ਰਹੇ ਨੇ ਸਸਪੈਂਡ ਹੋ ਕੇ ਲੱਗ ਰਹੇ ਨੇ ਇਸੇ ਤਰੀਕੇ ਨਾਲ ਹਰ ਰੈਂਕ ਦੇ ਵਿੱਚ ਤੁਸੀਂ ਦੇਖੋ ਉਹੀ ਅਫਸਰ ਬਾਰ ਬਾਰ ਇਹਨਾਂ ਦੀ ਵੀ ਜਾਇਦਾਦ ਦੀ ਵਿਜੀਲੈਂਸ ਦੀ ਜਾਂਚ ਹੋਣੀ ਚਾਹੀਦੀ ਹੈ ਇਨਕਮ ਤੋਂ ਸਰਕਾਰ ਕਰਾ ਰਹੀ ਹੈ ਨਾ ਜੀ ਤੁਸੀਂ ਦੇਖੀ ਜਾਓ
देखी जाओ नमूना दिखा रहे हैं एक फोटो तो इधर का भी ले लो ना बहुत सारा जी बहुत सारा कुछ देखो इतने स्कूल बच्चे आउंगे स्कूल एक तो ट्रैफिक प्रॉब्लम इतने तो कोई मतलब रह भी नहीं सकता दूसरा जिथे स्कूल खुल गया उथे कमर्शियल एक्टिविटी किलोमीटर आगे जिस तरह अमृतसर है अजनला तक का उधर ब्यास तक का उधर अटारी तक का उधर तरन तारण किथे की होना चाहिए है आने वाले समय दे नोटिस देने वाले बाहर जा रहे ने पठानकोट जा रहे ने कोई ना कोई प्रॉब्लम तो है ना जी कुछ ना कुछ तो है ना जी आज आज मैं बस इतने तक रखता हूँ सिस्टम देखो जो सिस्टम है ना जी सिस्टम को बदलना है और मेरी लड़ाई सिर्फ सिस्टम के खिलाफ थैंक यू सर देखिए जिक्र योग है कि आम आदमी पार्टी दे अमृतसर उतरी तो विधायक ते साबका आईजी कुंवर विजय प्रताप सिंह जदों दी पंजाब दे विच आम आदमी पार्टी दी सरकार सत्ता विच आई है ਉਦੋਂ ਤੋਂ ਹੀ ਆਪਣੀ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਚੁੱਕਦੇ ਆ ਰਹੇ ਨੇ ਹੁਣ ਵੇਖਣਾ ਹੋਵੇਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਕੁੰਵਰ ਵਿਜੈ ਪ੍ਰਤਾਪ ਦੀ ਇਹਨਾਂ ਗੱਲਾਂ ਤੇ ਕੀ ਐਕਸ਼ਨ ਲੈਂਦੇ ਹੈ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂਗੇ ਗੱਲ ਕਰਾਂਗੇ ਸਿਆਸੀ ਹਵਾ ਦੀ ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ ਖੋਲਾਂਗੇ ਅੰਦਰੂਨੀ ਰਾਜ ਬਣਾਂਗੇ ਬੁਲੰਦ ਆਵਾਜ਼ ਖੇਡ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਾਵਾਂਗੇ ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਹੈ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਧਰਮ ਧਰੋਹਰ ਸਿਹਤ ਔਰ ਸੰਸਕ੍ਰਿਤੀ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਰ D5 ਚੈਨਲ ਪੰਜਾਬੀ ਆਪਣੀ ਧਰਤੀ ਆਪਣੇ ਲੋਕ ਸਤਿ ਸ਼੍ਰੀ ਅਕਾਲ ਜੀ ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 ਚੈਨਲ ਪੰਜਾਬੀ ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ